गुरद्वारा सिंह सभा इंफाल दे विच गुरद्वारा साहब के प्रबंधक ने सारे ते सत श्री अकाल। चल दे भाई सिकंदर सत श्री अकाल। इंफाल दे विच दो रातां ला के अज आपां चलिया इंफाल तो अगे वल। ये बाबा जी इंद्रजीत सिंह हुणी इत्थे कथाकार भी ने ते इन्हां कोले दो दिन रौनकां लगियां रहियां। सारे जिहड़े सिख परिवार सी ओह वी आउंदे रहे मिलदे रहे उहनां नूं। हुण इत्थों चलिया लोक तक लेक 40 किलोमीटर दूर। 40 ना बाबा जी? 40 किलोमीटर दूर लोक तक लेक वल चले हां। अज रवांगे उत्थे। सोहणी जगह देखण योग आ। ताजे पानी दी सब तो वड्डी झील आ उह। तो उस बाद अगला प्रोग्राम कल नूं बनावांगे। फिलहाल इत्थों रवानगी आ। इत्थे घरे चलदे आ सरदार सुरिंदर सिंह होणा दे। कुछ खा पी के फिर अगे नूं वधदे आ। ठीक है बाबा जी, बहुत बहुत धन्नवाद तुहाडा सानूं समां देण लई। चलो भाई गुरद्वारा श्री गुरु सिंह सभा इंफाल आपां घरे जाणा भाई। अंदर लावांगे उह जंगल जिहा जंगले च लावांगे गेट। ਬਾਬਾ ਜੀ ਤੁਸੀਂ ਵੀ ਮਣੀਪੁਰੀ ਬੋਲਦੇ ਹੋ? ਇੱਥੋਂ ਵਾਲੇ ਜਿਹੜੇ ਸਿੱਖ ਬਹੁਤੇ ਬੋਲ ਲੈਂਦੇ ਆ ਉਹ ਖੜਾ। ਹਾਂਜੀ ਜਿਹੜੇ ਪੁਰਾਣੇ ਨੇ ਇੱਥੇ ਨਾ ਉਹ ਬੋਲਦੇ ਆ। ਹਾਂ ਠੀਕ ਆ ਬਾਬਾ ਜੀ, ਸਤਿ ਸ੍ਰੀ ਅਕਾਲ। ਓਕੇ ਜੀ ਚੰਗਾ ਜੀ, ਸਤਿ ਸ੍ਰੀ ਅਕਾਲ। ਓਕੇ ਜੀ ਬਾਈ खड़े हाँ शहर इंफाल के चौंक के बच्चे तो आप जाना लोक तक वाल। पर बस मोटा जहा अंदाजा आप ही लाया। इतने मैप नहीं चल रहा पन की स्यापा वा कांट फाइंड बे ए करी जाता है। उधर मुड़ देना आप हजे शहर इंफाल के ही आप लोग तक वाले पास जाई जाने। किन्ने किलोमीटर आ सिकंदर देव इतों? 34-35 किलोमीटर इतों, क्योंकि शहर व्डा तो शहर की फिरनी फिरनी तो आप साइकिल चला रहे हैं। तो और जी बीबी खड़ी है वह टक्करी बेचारी कहती भी भाई थोनू पहला तो पूछा गलां बातें की फिर कहते थोड़ू चाह पियावे हूँ चाह पिया रहे हैं। ओके हूँ जी रोड से आप जाई जाने ये एयरपोर्ट रोड आ शहर तो बिल्कुल बार बार यही सीधी जाती है लोग तक। तो मणिपुर का एको एक एयरपोर्ट आ जड़ा इंफाल दे विच राजधानी दे विच आ। मील पत्थर दसदा भी एयरपोर्ट इतों 1 किलोमीटर दूर आ। मतलब एयरपोर्ट की गांधी होनी है। अज जो आप सफर करी जाने ये समझो आप मणिपुर के दक्षण वालू जाई जाने मिजोरम वालू। तो वाट थोड़ी आ ते सड़क पद्धर आ वड्डी गल आ जो पहाड़ों तो उतर के आने तो पद्धर थान पर स्टैमिना जहा बड़ा सैट होया हों किन्ने मर्जी साइकिल तो बली जाइए शरीर सौखा रहा। 28 फरवरी में वोटा ने इतने ता करके थां थां भाजपा के झंडे लगे हुए हैं। पूरा काम खिंची आ भी वोटा करके सिक्योरिटी भी बहुत लगी हुई थां थां। हुण इस जगह का नाम है नंबोल। तो जिला बिशनूपुर शुरू हो गया इतों। तो जो लोग तक तो मुड़ांगे आप उदों भी बिशनूपुर वेज ही टप्पांगे कम्यूनिटी हैल्थ सेंटर नंबोल। सड़क हाईवे होने करके खासा खुला काम है इतने। इंफाल शहर तो आप 20 किलोमीटर दूर आ गए तो इतने यहोजा व्यू बनता विचाले मैदान के पासे पहाड़ ने दोहे पासे। तो इतों लोग तक लेक है जी झील आ वो रहेगी 15 किलोमीटर बाकी। इतों के घर बस चलते हैं। हूँ यह सारा सोहना इलाका इतने शुरू होया वा तो इधर पानी भी खलोता कई थाई लोग तक लेक दे आप नेड़े तेड़े नहीं बहुत ही दूर नहीं। इतों बिशनूपुर 5 किलोमीटर जरा जिला भी है तो शहर आ उदों अगे जाके अपन लोग तक लेक मिल जानी है। इतों कट कट के आ कछू कमे से मच्छिया मुछियां बेची जाते हैं। आ पिया समान स्नेल
ਸਨੇਲ ਕਹਿੰਦੇ ਇਹਨੂੰ ਅੰਗਰੇਜ਼ੀ ਚ ਪੰਜਾਬੀ ਜੀ ਕਹਿਣਗੇ ਪੰਜਾਬੀ ਜੀ ਤਾਂ ਪਤਾ ਨਹੀਂ ਕੀ ਕਹਾਂਗੇ ਇਹਨੂੰ ਸਨੇਲ ਕਹਾਂ ਹੁੰਦਾ ਹੈ ਜੀ ਇਹ ਕੁੰਡਲੀ ਜੀ ਮਾਰਦਾ ਹੁੰਦਾ ਫਸਟ ਬੋਇਲ ਬਾਲ ਕੇ ਖਾਂਦੇ ਆ ਉਹ ਤਲਾ ਇਹਨਾਂ ਦੇ ਉੱਥੋਂ ਕੱਢੀ ਜਾਂਦੇ ਆ ਸੜਕ ਕੰਢੇ ਵੇਚੀ ਜਾਂਦੇ ਆ ਜਿਵੇਂ ਆਪਣੇ ਸਬਜ਼ੀ ਲਾ ਕੇ ਸੜਕ ਕੰਢੇ ਵੇਚੀ ਜਾਂਦੇ ਹੁੰਦੇ ਆ ਨਾ ਤੋੜ ਤੋੜ ਕੱਦੂ ਉਹੀ ਮਾਹੌਲ ਇਹਨਾਂ ਦਾ ਵੋਟਾਂ ਕਰਕੇ ਇੱਥੇ ਕਿਸੇ ਖੇਤਰੀ ਪਾਰਟੀ ਦਾ ਚੋਣ ਨਿਸ਼ਾਨ ਤੀਰ ਅਤੇ ਉਹਦੀ ਕੰਪੇਨ ਚੱਲ ਰਹੀ ਆ ਵਿਸ਼ਨੂਪੁਰ ਪਹੁੰਚ ਗਏ ਆਪਾਂ ਕਿਲੋਮੀਟਰ ਬਾਕੀ ਹੈ ਇੱਥੋਂ ਇਹ ਇਲਾਕਾ ਸਾਰਾ ਆਸਾਮ ਵਾਂਗੂ ਲੱਗਦਾ ਜਿਵੇਂ ਆਸਾਮ ਦੇ ਘਰ ਸੀ ਅਤੇ ਪਿੰਡ ਸੀਗੇ ਇਹਦੇ ਦਰਖਤ ਬਹੁਤ ਆ ਬਾਂਸ ਵੀ ਆ ਖੜ ਗਏ ਆਪਾਂ ਵਿਸ਼ਨੂਪੁਰ ਅਤੇ ਚਾਹ ਪੀਂਦੇ ਹਾਂ ਕਿਹਾ ਬਾਈ ਚਾਹ ਚੂਹ ਦਾ ਪ੍ਰੋਗਰਾਮ ਵਿਸ਼ਨੂਪੁਰ ਪਹੁੰਚ ਗਏ ਮਣੀਪੁਰ ਦੀ ਇੱਕ ਹੋਰ ਖਾਸ ਗੱਲ ਇਹ ਆ ਕਿ ਜਿਹੜੀ ਮਾਡਰਨ ਪੋਲੋ ਗੇਮ ਆ ਜਿਹੜੀ ਘੋੜਿਆਂ ਨਾਲ ਖੇਡੀ ਜਾਂਦੀ ਆ ਘੋੜਿਆਂ 'ਤੇ ਚੜ੍ਹ ਕੇ ਖੇਡੀ ਜਾਂਦੀ ਆ ਪੋਲੋ ਉਹ ਕਹਿੰਦੇ ਆ ਵੀ 1850 ਦੇ ਨੇੜੇ ਤੇੜੇ ਪਹਿਲਾਂ ਇੱਥੇ ਖੇਡੀ ਜਾਂਦੀ ਸੀਗੀ ਆਪਣਾ ਮਣੀਪੁਰ ਦੇ ਵਿੱਚ ਮਣੀਪੁਰ ਦੇ ਇੰਫਾਲ ਦੇ ਵਿੱਚ ਇੰਫਾਲ ਦੇ ਵਿੱਚ ਉਹ ਗਰਾਊਂਡ ਵੀ ਹੈਗਾ ਫਿਰ ਜਦੋਂ ਇੱਥੇ ਅੰਗਰੇਜ਼ ਆਏ ਤਾਂ ਅੰਗਰੇਜ਼ਾਂ ਨੇ ਉਹ ਖੇਡ ਨੂੰ ਖੇਡ ਦੇਖੀ ਤਾਂ ਉਦੋਂ ਪ੍ਰਭਾਵਿਤ ਹੋਏ ਫਿਰ ਉਹ ਖੇਡ ਨੂੰ ਚੱਕਿਆ ਉਹਨਾਂ ਨੇ ਪਹਿਲਾਂ ਉਸ ਗੇਮ ਨੂੰ ਇੱਥੇ ਲੋਕਲ ਸੰਗੋਲ ਕਿੰਗੀ ਕਹਿੰਦੇ ਹੁੰਦੇ ਸੀਗੇ ਸੰਗੋਲ ਕਿੰਗੀ ਤੋਂ ਹੀ ਹੌਲੀ ਹੌਲੀ ਉਹਨੂੰ ਪੋਲੋ ਦਾ ਨਾਮ ਦਿੱਤਾ ਗਿਆ ਉਹ ਖੇਡ ਨੂੰ ਗੋਰੇ ਆਪਦੇ ਦੇਸ਼ਾਂ ਦੇ ਵਿੱਚ ਲੈ ਕੇ ਗਏ ਫਿਰ ਹੌਲੀ ਹੌਲੀ ਉਹ ਇੰਨੀ ਕੁ ਖੇਡ ਹਰਮਨ ਪਿਆਰੀ ਹੋ ਗਈ ਕਿ ਉਹ ਓਲੰਪਿਕ ਦੇ ਵਿੱਚ ਵੀ ਉਹ ਗੇਮ ਚੱਲੀ ਗਈ ਸੋ ਇਸ ਤਰ੍ਹਾਂ ਮਣੀਪੁਰ ਨੂੰ ਪੋਲੋ ਦਾ ਜਨਮ ਭੂਮੀ ਮੰਨਿਆ ਜਾਂਦਾ ਉਹ ਖੇਡ ਦਾ ਅਤੇ ਜਿਹੜੀ ਉਹ ਸੰਗੋਲ ਗੇਮੀ ਕਿੰਗੀ ਖੇਡ ਸੀਗੀ ਉਹ ਇੱਥੋਂ ਦੇ ਰਾਜੇ ਮਹਾਰਾਜੇ ਖੇਡਦੇ ਜਿਹੜੇ ਕਾਂਗਲਾ ਫੋਰਟ ਦੇਖਿਆ ਆਪਾਂ ਜਿਹੜੇ ਇੱਥੋਂ ਦੇ ਰਾਜੇ ਸੀ ਉਹ ਖੇਡਦੇ ਹੁੰਦੇ ਸੀ ਅੱਜ ਵੀ ਜਿਹੜੀ ਪੋਲੋ ਆ ਉਹ ਅਮੀਰਾਂ ਦੀ ਖੇਡ ਆ ਬੰਦੇ ਦੇ ਵੱਸੋਂ ਬਾਹਰ ਦੀ ਖੇਡ ਆ ਇਹ ਤਾਂ ਕਰਕੇ ਮਾਣ ਕਰਦੇ ਹੁੰਦੇ ਇਹ ਮਣੀਪੁਰ ਵਾਲੇ ਵੀ ਸਾਡੀ ਖੇਡ ਆ ਉਹ ਜਿਹੜੀ ਪੋਲੋ ਆ ਸ਼ਹਿਰ ਵਿਸ਼ਨੂਪੁਰ ਦਾ ਬਾਜ਼ਾਰ ਵਿਸ਼ਨੂਪੁਰ ਆਪਾਂ ਟੱਪੀ ਜਾਂਦੇ ਹਾਂ ਇੱਥੇ ਵੋਟਾਂ ਹੋਣੇ ਕਰਕੇ ਅਤੇ ਇਲਾਕੇ 'ਚ ਗੜਬੜ ਹੋਣੇ ਕਰਕੇ ਇਸ ਇਲਾਕੇ 'ਚ ਪੂਰੀ ਮਸਤੈਦੀ ਆ ਫੌਜ ਦੀ ਪੁਲਿਸ ਦੀ ਐਨ ਓਕੇ ਰਿਪੋਰਟ ਕੰਮ ਜਮ੍ਹਾਂ ਇੱਥੇ ਸਿਕੰਦਰ ਦੇ ਸਾਈਕਲ ਦਾ ਚੱਕਾ ਫਿਰ ਜਵਾਬ ਦੇਈ ਜਾਂਦਾ ਮਾੜੀ ਮੋਟੀ ਉਕਲੀ ਜਾ ਕੇ ਐਨ ਸੱਪ ਬਣਿਆ ਪਿਆ ਜਦੋਂ ਅਸਲ 'ਚ ਜਿਹੜੇ ਇਹ ਸਾਈਕਲ ਆ ਨਾ ਇਹ ਇਕੱਲੇ ਸੜਕ 'ਤੇ ਚਲਾਉਣ ਵਾਲੇ ਰੋਡ ਬਾਈਕ ਹੁੰਦੇ ਆ ਇਹ ਜਦੋਂ ਉਖਲੀ ਅਖਲੀ 'ਚ ਬਚ ਜਾਂਦਾ ਜਾਂ ਮਾੜੇ ਚੰਗੇ ਰਾਹਾਂ 'ਚ ਚੱਲਦਾ ਤਾਂ ਉਦੋਂ ਇਹ ਖਤਮ ਹੋ ਜਾਂਦਾ ਸਾਈਕਲ ਇੱਥੇ ਪੈਲੀਆਂ ਪੱਧਰ ਨੇ ਪਰ ਨਿੱਕੇ ਨਿੱਕੇ ਪੱਖੇ ਆ ਨਿੱਕੇ ਨਿੱਕੇ ਖਿੱਤੇ ਆ ਟੋਟੇ ਕਹਿ ਲਓ ਥਾਂ ਥਾਂ 'ਤੇ ਪੱਕੀਆਂ ਵੱਟਾਂ ਪਾਈਆਂ ਹੋਈਆਂ ਅਤੇ ਇੱਧਰ ਆ ਰਿਹਾ ਲੱਕੜਾਂ ਵੱਢਣ ਦਾ ਕੰਮ ਆ ਵੈਸੇ ਦੂਜੇ ਪਾਸੇ ਰੋਡ ਕਰਨ ਦੱਸਦਾ ਇਸ ਸਾਰੇ ਇਲਾਕੇ ਦੇ ਵਿੱਚ ਸਰਕਾਰ ਨੇ ਦਰਖਤ ਵੱਢਣ 'ਤੇ ਪਾਬੰਦੀ ਲਾਈ ਹੋਈ ਆ ਨਾਗਾਲੈਂਡ 'ਤੇ ਵੀ ਅਤੇ ਇੱਧਰ ਵੀ ਪਹਿਲਾਂ ਇੱਥੇ ਖਾਸਾ ਕੰਮ ਹੁੰਦਾ ਸੀ ਪਰ ਕਹਿੰਦੇ ਵੀ ਜਦੋਂ ਦੀ ਪਾਬੰਦੀ ਲੱਗੀ ਆ ਉਦੋਂ ਦੀਆਂ ਮਿੱਲਾਂ ਚੱਕ ਕੇ ਜੰਗਲਾਂ 'ਚ ਲਾ ਲਈਆਂ ਉਹਨਾਂ ਨੇ ਆਰੇ ਉਸ ਤੋਂ ਬਾਅਦ ਸਗਾ ਦੀ ਵੱਡਾ ਵਢਾਈ ਦਾ ਕੰਮ ਵੱਡੇ ਪੱਧਰ 'ਤੇ ਚੱਲਿਆ ਬਹੁਤ ਸਹੀ ਰਾਹ ਦੇ ਵਿੱਚ ਆਪਾਂ ਵੀ ਦੇਖਿਆ ਉੱਥੇ ਵੀਡੀਓ ਨਹੀਂ ਬਣਾਈਆਂ ਗਈਆਂ ਬਹੁਤ ਸਾਰੇ ਜੰਗਲ ਵੱਢੀ ਜਾਂਦੇ ਇੱਧਰ ਵੀ ਚੱਲਦਾ ਕੰਮ ਇੱਥੇ ਸਾਰਾ ਚੋਰੀ ਚਕਾਰੀ ਵਾਲਾ ਹੈਗਾ ਚੁਰਾ ਚਾਂਦਪੁਰ ਇੱਥੋਂ ਅਗਲਾ ਜ਼ਿਲ੍ਹਾ ਉਹ ਰਹਿ ਗਿਆ ਇੱਥੋਂ 28 ਕਿਲੋਮੀਟਰ ਦੂਰ ਇਸ ਪਿੰਡ ਦਾ ਨਾਮ ਆ ਟੋਪੋ ਪੱਕੀ ਨਾਮ ਯਾਰ ਤੁਹਾਨੂੰ ਦੱਸਿਆ ਵੀ ਔਖੇ ਹੁੰਦੇ ਆ ਮੂੰਹ 'ਤੇ ਨਹੀਂ ਚੜ੍ਹਦੇ ਟੋਪੋ ਕਪੀ ਇਹੋ ਜਿਹਾ ਨਾਮ ਇਹਦਾ ਮੋਰਿੰਗ ਆਪਣੇ ਤੋਂ 7-8 ਕਿਲੋਮੀਟਰ ਦੂਰ ਰਹਿ ਗਿਆ ਅਤੇ ਮੋਰਿੰਗ ਤੋਂ ਸੱਜੇ ਹੱਥ ਮੁੜ ਕੇ ਆਪਾਂ ਖੱਬੇ ਹੱਥ ਮੁੜ ਕੇ ਲੋਕਟਕ ਲੇਕ ਵੱਲ ਜਾਵਾਂਗੇ ਅਤੇ ਆਪਣੇ ਖੱਬੇ ਹੱਥ ਹੁਣ ਦੂਰ ਸਾਰਾ ਲੋਕਟਕ ਲੇਕ ਦਾ ਇਲਾਕਾ ਬਸ ਇੰਨਾ ਵੀ ਉੱਥੇ ਟੂਰਿਸਟ ਸਪੋਟ ਬਣੀ ਹੋਈ ਆ ਫਲੋਟਿੰਗ ਹਾਊਸ ਜਾਂ ਇਹੋ ਜਿਹਾ ਕੁਛ ਜਿਹੜਾ ਸੁਣਿਆ ਉਹ ਸਾਰੀਆਂ ਚੀਜ਼ਾਂ ਮੋਰਿੰਗ ਤੋਂ ਮੁੜ ਕੇ ਆ ਮੈਪ ਕੱਢ ਇੱਥੋਂ ਨਾ ਬਹੁਤੇ ਜਿਹੜੇ ਹੈਗੇ ਮੁੰਡੇ ਇਹਨਾਂ ਨੂੰ ਹਿੰਦੀ ਘੱਟ ਆਉਂਦੀ ਆ ਮਣੀਪੁਰੀ ਬੋਲਦੇ ਆ ਤਾਂ ਕਰਕੇ ਸਮਝਣ ਦੀ ਸਮੱਸਿਆ ਆਉਂਦੀ ਆ
ਮੁੱਖ ਸੜਕ ਤੋਂ ਉਤਰ ਕੇ ਆਪਾਂ ਡਾਂਡੇ ਮੀਂਡੇ ਚ ਹੋ ਗਏ ਲੋਕ ਤੱਕ ਝੀਲ ਵੱਲ ਤੇ ਥਾਂ ਥਾਂ ਤੇ ਇੱਥੋਂ ਸਿਆਸੀ ਪਾਰਟੀਆਂ ਝੰਡੇ ਲੱਗੇ ਹੋਏ ਜਿਵੇਂ ਪੰਜਾਬ ਚ ਪੂਰਾ ਮਾਹੌਲ ਵੱਜਾ ਤੇ ਲੋਕ ਟੱਕ ਲੈ ਕੇ ਜਾ ਕੇ ਵੇਖਦੇ ਮਾਹੌਲ ਕੀ ਬਣਦਾ ਕਿਉਂਕਿ ਰਹਿਣ ਰੂਣ ਵਾਲਾ ਪ੍ਰਬੰਧ ਕਹਿੰਦੇ ਵੀ ਦੇਖਣਾ ਪਊਗਾ ਪਹਿਲਾਂ ਮੁੱਖ ਝੀਲ ਵੱਲ ਜਾਈ ਜਾਂਦੇ ਆ ਤੇ ਸਾਰਾ ਇਲਾਕਾ ਦਲਦਲੀ ਜਾ ਥਾਂ ਥਾਂ ਤੇ ਪਾਣੀ ਖੜਾ ਤੇ ਜਿੱਥੇ ਪਾਣੀ ਖੜਾ ਉੱਥੇ ਨਿੱਕੀਆਂ ਨਿੱਕੀਆਂ ਇਹ ਮੱਛੀ ਪਾਲਣ ਵਾਲਾ ਕੰਮ ਨਾਲ ਨਾਲ ਕਰਦੇ ਰਹਿੰਦੇ ਆ ਸੜਕ ਵੀ ਭੀੜੀ ਆ ਜਿਵੇਂ ਫੈਰੀ 'ਚ ਉਤਰ ਕੇ ਮਚੌਲੀ ਟਾਪੂ ਨੂੰ ਜਾਂਦਿਆਂ ਫੀਲਿੰਗ ਆਈ ਸੀ ਨਾ ਉਹੋ ਜਿਹਾ ਮਾਹੌਲ ਇੱਥੇ ਘਰ ਉੱਚੇ ਜਿਹੇ ਪਾਏ ਹੋਏ ਆ ਥਾਂ ਨਾਲੋਂ ਜਿਵੇਂ ਉੱਚੇ ਅਤੇ ਬਾਕੀ ਸਾਰੇ ਤਲਾਅ ਤਾਂ ਹੈਗੇ ਆ ਕਿਉਂਕਿ ਝੀਲ ਦਾ ਇਲਾਕਾ ਸਾਰਾ ਇਹ ਛੋਟਾ ਭੁੱਲ ਬਾਈ ਰਾਹ ਜੇ ਮੁੜਦੇ ਮੁੜਾਉਂਦੇ ਇੱਕ ਬਾਜ਼ਾਰ ਜੇ ਚਾ ਵੜੇ ਇੱਥੋਂ ਰਾਹ ਜਾਂਦਾ ਲੋਕ ਤੱਕ ਲੇਕਿਨ ਹਰੇਕ ਥਾਂ ਦਾ ਨਾ ਆਪਾਂ ਕਿ ਨਕਸ਼ਾ ਲੀਕ ਕਿਆ ਹੁੰਦਾ ਦਿਮਾਗ 'ਚ ਸਾਨੂੰ ਇਹ ਸੀ ਵੀ ਉਜੜਿਆ ਇਹ ਥਾਂ ਹੋਊਗਾ ਪਰ ਇਸ ਰੌਣਕਾਂ ਲੱਗੀਆਂ ਪਈਆਂ ਪੂਰੀਆਂ ਹੁਣ ਅੱਗੇ ਜਾ ਕੇ ਦੇਖਦੇ ਹਾਂ ਮਾਹੌਲ ਕੀ ਨਿਬੜਦਾ ਐਨ ਕਹਿੰਦੇ ਵੀ ਝੀਲ ਦੇ ਕੋਲੇ ਪਹੁੰਚ ਗਏ ਆਪਾਂ ਉਹ ਸਾਰੀ ਝੀਲ ਦਿਸਦੀ ਆ ਇੱਥੋਂ ਬਾਹਵਾ ਵੱਡਾ ਕੰਮ ਲੱਗਦਾ ਇੱਥੇ ਰੁਕ ਕੇ ਕਹਿਣਾ ਨਜ਼ਾਰਾ ਦੇਖਦੇ ਹਾਂ ਅਤੇ ਇੱਧਰੋਂ ਨੌਜਵਾਨ ਆਉਂਦੇ ਆ ਸਪੋਰਟਸ ਕਿੱਟਾਂ ਪਾ ਕੇ ਖੇਡਣ ਵਾਲੇ ਇੱਧਰ ਨੀਲੀਆਂ ਕੁਰਸੀਆਂ 'ਤੇ ਬਹਿ ਕੇ ਚਾਹ ਪੀਣ ਦੀ ਤਿਆਰੀ ਹੈ ਰੋਟੀ ਰਾਟੀ ਦਾ ਕੀ ਵਿਚਾਰ ਆ ਬਾਈ ਨਾ ਖਾਈਏ ਫਿਰ ਅਜੇ ਤੈਨੂੰ ਤਾਂ ਯਾਰ ਭੁੱਖ ਹੀ ਬੜੀ ਘੱਟ ਲੱਗਦੀ ਹੈ ਠੀਕ ਆ ਬਾਈ ਇਹ ਸਾਰਾ ਲੋਕ ਤੱਕ ਲੇਕ ਦਾ ਇਲਾਕਾ ਸ਼ੁਰੂ ਹੋ ਗਿਆ ਉੱਧਰ ਪਹਾੜ ਆ ਪਹਾੜਾਂ ਤੋਂ ਪਹਿਲਾਂ ਸੜਕ ਆ ਜਿਹੜੀ ਸੜਕ 'ਤੇ ਆਪਾਂ ਆਏ ਹਾਂ ਅਤੇ ਇੱਧਰ ਵੀ ਅਤੇ ਬੋਟਿੰਗ ਵੀ ਹੋਈ ਜਾਂਦੀ ਆ ਅਤੇ ਸੋਹਣਾ ਟੂਰਿਸਟ ਸਪੋਟ ਬਣਾਇਆ ਵਾ ਸੜਕ ਸੁੜਕ ਪੱਕੀ ਬਣਾ ਕੇ ਗਾਂਹ ਜਾ ਕੇ ਸੜਕ ਇਹ ਝੀਲ ਦੇ ਕੋਲ ਹੀ ਖਤਮ ਹੋ ਜਾਂਦੀ ਆ ਕਿਉਂਕਿ ਝੀਲ ਆ ਸਾਰੇ ਇਲਾਕੇ ਨੂੰ ਬੰਨ ਲੈਂਦੀ ਉੱਤੋਂ ਦੀ ਇਹ ਕੁਦਰਤ ਦੇ ਰੰਗ ਆ ਹੁਣ ਆਪਾਂ ਪਹਾੜ ਚੜ੍ਹੇ ਹਾਂ ਅਤੇ ਪਹਾੜ ਉੱਤਰ ਰਹੇ ਹਾਂ ਇਹ ਪਹਾੜ ਹੈਗਾ ਝੀਲ ਦੇ ਵਿੱਚ ਆਹ ਸੀ ਆਹ ਸਾਰੀ ਝੀਲ ਆ ਅਤੇ ਝੀਲ ਦੇ ਵਿੱਚ ਇੱਕ ਥਾਂ 'ਤੇ ਵੱਡਾ ਵੱਡਾ ਪਹਾੜ ਆ ਝੀਲ ਇੱਕ ਤਰ੍ਹਾਂ ਦਾ ਟਾਪੂ ਆ ਬਸ ਇੱਕ ਪਾਸਿਓਂ ਸੜਕ ਧਰਤੀ ਨਾਲ ਉਹਦੇ ਨਾਲ ਸੜਕ ਜੋੜਦੀ ਆ ਜਿੱਧਰੋਂ ਆਪਾਂ ਆਏ ਹਾਂ ਇਹ ਆ ਫਰੈਸ਼ ਵਾਟਰ ਲੇਕ ਲੋਕ ਤੱਕ ਇਹੀ ਆ ਬਾਈ ਮਣੀਪੁਰ ਝੀਲ ਦੇ ਵਿਚਕਾਰ ਇੱਕ ਉੱਚੇ ਪਹਾੜ 'ਤੇ ਆਪਾਂ ਆ ਗਏ ਇੱਧਰ ਝੀਲ ਆਹ ਆਪਣੇ ਸਾਈਕਲ ਬਲਦੇਵ ਸਿਕੰਦਰ ਅੰਦਰ ਗਿਆ ਹੋਇਆ ਪੁੱਛਣ ਅਤੇ ਇੱਧਰਲੇ ਪਾਸੇ ਵੀ ਝੀਲ ਝੀਲ ਦੇ ਵਿਚਾਲੇ ਪਹਾੜ ਆ ਇਹ ਖਾਸਾ ਉੱਚਾ ਹੈ ਇੰਫਾਲ ਤੋਂ 40 ਕੁ ਕਿਲੋਮੀਟਰ ਅੱਗੇ ਅਤੇ ਚੋਰਾ ਚਾਂਦਪੁਰ ਜ਼ਿਲ੍ਹੇ ਤੋਂ 25 ਕੁ ਕਿਲੋਮੀਟਰ ਪਹਿਲਾਂ ਇਹ ਲੋਕ ਤੱਕ ਲੇਕ ਪੈਂਦੀ ਆ ਇੱਥੇ ਰਹਿਣ ਨੂੰ ਕਿਤੇ ਥਾਂ ਨਹੀਂ ਮਿਲਿਆ ਥੱਲੇ ਜਿਹੜੇ ਬੋਟ ਹਾਊਸ ਸੀ ਉਹ ਭਰੇ ਹੋਏ ਆ ਅਤੇ ਸਾਡੀ ਰਹਿ ਸੀ ਟੈਂਟ ਲਾ ਲਾਂਗੇ ਪਰ ਟੈਂਟ ਕਹਿੰਦੇ ਵੀ ਤੁਹਾਨੂੰ ਲਾਉਣ ਨਹੀਂ ਦਿੰਦੇ ਇਸ ਲੋਟ ਅਸੀਂ ਅਤੇ ਕਾ ਇੱਕ ਪਿੱਛੇ ਬਣਾਇਆ ਹੋਇਆ ਰਿਜ਼ੋਰਟ ਦਾ ਹੁਣ ਇੱਥੇ ਕਮਰੇ ਦਾ ਟਰਾਈ ਕਰਦੇ ਹਾਂ ਜੇ ਮਿਲ ਗਿਆ ਤਾਂ ਕਹਿੰਦੇ ਆ ਵੀ ਤੁਹਾਨੂੰ ਦੇ ਦਿੰਦੇ ਹਾਂ ਪਰ ਮਹਿੰਗਾ ਬੋਲਦੇ ਆ ਇਹ ਗੱਲ ਇਹ ਆ ਵੀ ਅੱਜ ਅਸੀਂ ਸਫ਼ਰ ਤਾਂ ਕਰ ਰਹੇ ਹਾਂ ਪਰ ਜਿਹੜਾ ਧਿਆਨ ਆ ਸਾਡਾ ਤਿੰਨਾਂ ਦਾ ਹੀ ਤਿੰਨਾਂ ਦਾ ਸਮਝੋ ਵੀ ਤਿੰਨ ਜਣੇ ਅਸੀਂ ਆਪਸ ਦੇ ਵਿੱਚ ਵੀ ਗੱਲ ਕਰਨ ਵਾਲਾ ਮਾਹੌਲ ਨਹੀਂ ਹੈਗਾ ਅੱਜ ਕਿਉਂਕਿ ਧਿਆਨ ਆ ਜਿਹੜਾ ਸਾਰੇ ਦਾ ਸਾਰਾ ਪੰਜਾਬ ਆ ਥਰੀਕੇ ਪਿੰਡ ਦੇ ਵਿੱਚ ਦੇ ਥਰੀਕੇ ਦੇ ਵਿੱਚ ਉਹਦਾ ਸੰਸਕਾਰ ਹੋ ਰਿਹਾ ਬਾਈ ਦੀਪ ਸਿੱਧੂ ਦਾ ਉਹ ਜਦੋਂ ਵੀਡੀਓ ਖੋਲਦੇ ਆ ਤਾਂ ਖਾਸਾ ਮਾਣਾ ਔਖਾ ਹੋਣ ਵਾਲੀ ਗੱਲ ਆ ਯਾਰ ਬਹੁਤ ਵੱਡਾ ਇਹ ਘਾਟਾ ਪੈਂਦਾ ਹੁੰਦਾ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ ਆਪਾਂ ਪੰਜਾਬ ਤੋਂ 26-27 ਸੌ ਕਿਲੋਮੀਟਰ ਦੂਰ ਫਿਰਦੇ ਹਾਂ ਪਰ ਧਿਆਨ ਆ ਜਿਹੜਾ ਅੱਜ ਉਹ ਸਾਰੇ ਦਾ ਸਾਰਾ ਉੱਥੇ ਹੀ ਆ ਕੁਛ ਵੀ ਬੋਲਣ ਨੂੰ ਲਿਖਣ ਨੂੰ ਸੁਣਨ ਨੂੰ ਜੀ ਨਹੀਂ ਕਰਦਾ ਹੁੰਦਾ ਇਹੋ ਜਿਹੇ ਮੌਕਿਆਂ 'ਤੇ ਸੋ ਜਿਹੜਾ ਵਲੌਗ 'ਚ ਬਣਾਉਣੇ ਹੁੰਦੇ ਆਪਾਂ ਰੋਜ਼ ਹੀ ਬਣਾਉਂਦੇ ਹਾਂ ਸਫ਼ਰ ਦੇ ਵਿੱਚ ਹੈ ਨਾ ਵੀ ਸਫ਼ਰ ਦੇ ਨਾਲ ਨਵੀਆਂ ਥਾਵਾਂ ਨਵੇਂ ਸ਼ਹਿਰ ਨਵੇਂ ਲੋਕ ਉਹਨਾਂ ਦੇ ਖਾਣੇ ਪਹਿਰਾਵੇ ਸਾਰੀਆਂ ਗੱਲਾਂ ਦੱਸਦੇ ਹੁੰਦੇ ਹਾਂ ਪਰ ਅੱਜ ਬਹੁਤਾ ਜੀ ਨਹੀਂ ਕੀਤਾ ਵਲੌਗ ਬਣਾਉਣ ਨੂੰ ਵੀ ਅਤੇ ਹੁਣ ਇੱਥੇ ਟਿਕਦੇ ਹਾਂ ਅੱਜ ਘੁੰਮਦੇ ਘੁੰਮਦੇ ਵੀ ਨਹੀਂ ਬਸ ਲਿਟ ਜਾ ਇੱਥੇ ਲਿਟਣਾ ਹੀ ਆ ਗੱਲਾਂ ਬਾਤਾਂ ਕਰਾਂਗੇ ਬਸ ਕੁਛ ਜਿਹੜੀਆਂ ਵੀਡੀਓ ਵੇਖ ਰਹੇ ਹਾਂ ਉਹਨਾਂ ਨੂੰ ਦੇਖ ਕੇ ਮਨ ਹੋਰ ਵੀ ਖਰਾਬ ਹੁੰਦਾ ਅਤੇ ਬਹੁਤ ਵੱਡੇ ਦੁੱਖ ਵਾਲੀ ਗੱਲ ਆ ਇਹ ਵਾਰੀ ਵਾਰੀ ਆਪਣੇ ਪੰਜਾਬ 'ਚੋਂ ਫੋਨ ਆ ਜਾਂਦੇ ਜਿਹੜੇ ਬਾਹਰ ਮਿੱਤਰ ਪਿਆਰੇ ਬੈਠੇ ਆ ਉਹ ਫੋਨ ਕਰਦੇ ਆ ਹਰੇਕ ਬੰਦੇ ਨੂੰ ਇਹੋ ਜਿਹੇ ਮੌਕੇ 'ਤੇ ਹੁੰਦਾ ਵੀ ਰਾਸ ਰਾਜ ਹੋਵੇ ਕਿਸੇ ਨਾਲ ਗੱਲਾਂ ਬਾਤਾਂ ਕਰੀਏ ਤਾਂ ਇਹੋ ਜਿਹਾ ਮਾਹੌਲ ਆ ਬਸ ਇੱਥੇ ਟਿਕਦੇ ਹਾਂ ਅੱਜ ਆਪਾਂ ਸ਼ਾਮ ਦਾ 5 ਵਜੇ ਦਾ ਸਮਾਂ ਅਤੇ ਲੋਕਟੇਕ ਜਿਹੜੀ ਇਹ ਝੀਲ ਆ ਲੋਕਟੇਕ ਇਹਨੂੰ ਦੇਖਣ ਦਾ ਇੱਥੇ ਵਿਊ ਪੁਆਇੰਟ ਤੱਕ ਬਣਿਆ ਹੋਇਆ ਵੀ ਤੁਸੀਂ ਇੱਥੋਂ ਖੜ ਕੇ ਇਹਨੂੰ ਦੇਖ ਸਕਦੇ ਹੋ ਉਹ ਸਾਹਮਣੇ ਚੰਨ ਅਤੇ ਚੰਨ ਦਾ ਪਾਣੀ ਦੇ ਵਿੱਚ ਝੀਲ 'ਚ ਪਰਛਾਵਾਂ ਪੈਂਦਾ ਅਤੇ ਇੱਧਰ ਉਹ ਗੋਲ ਘਤੇਰੇ ਬਣੇ ਹੋਏ ਆ ਜਦੋਂ ਗੂਗਲ ਕਰਦੇ ਹਾਂ ਇਸ ਲੇਕ ਨੂੰ ਤਾਂ ਉਹ ਸਾਹਮਣੇ ਆਉਂਦੇ ਨੇ ਤਾਂ ਇੱਧਰ ਸਾਰੇ ਕਿਤੇ ਉਹ ਆ ਦੂਰ ਦੂਰ ਤੱਕ ਅਤੇ ਜਿੱਥੇ ਜਿੱਥੇ ਝੀਲ ਜਾ ਕੇ ਮੁੱਕਦੀ ਆ ਉੱਥੇ ਇਹ ਨਾਲੋਂ ਨਾਲ ਪਹਾੜ ਸ਼ੁਰੂ ਹੋ ਜਾਂਦੇ ਆ ਇਹਦੇ
ਇੱਥੇ ਝੀਲ ਦੇ ਵਿਚਾਲੇ ਖੜ੍ਹੇ ਹਾਂ ਆਪਾਂ, ਸ਼ਾਮ ਦਾ 5 ਵਜੇ ਦਾ ਸਮਾਂ। ਪਰ ਧਿਆਨ ਆ ਜਿਹੜਾ ਉਹ ਤੁਹਾਨੂੰ ਦੱਸਿਆ ਵੀ ਪੰਜਾਬ ਫਿਰਦਾ ਹੁਣ ਕਹਿੰਦੇ ਮੁੰਡਿਆਂ ਦਾ, ਸਾਰਿਆਂ ਦਾ ਹੀ, ਸਾਰੇ ਪੰਜਾਬੀਆਂ ਦਾ, ਜਿੱਥੇ ਵੀ ਕਿਤੇ ਕੋਈ ਸਿੱਖ ਰਹਿੰਦੇ ਨੇ ਕਿਤੇ ਵੀ ਬਾਹਰਲੇ ਦੇਸ਼ਾਂ 'ਚ ਜਾਂ ਕਿਤੇ, ਸਾਰਿਆਂ ਦਾ ਧਿਆਨ ਅੱਜ ਲੁਧਿਆਣੇ ਦੇ ਪਿੰਡ ਥਰੀਕੇ ਕੋਲ ਆ, ਕਿਉਂਕਿ ਉੱਥੇ ਦੀਪ ਸਿੱਧੂ ਦਾ ਸੰਸਕਾਰ ਹੋ ਰਿਹਾ। ਬਾਕੀ ਜਿਹੜੇ ਦੀਪ ਸਿੱਧੂ ਨੂੰ ਕਦੇ ਨਹੀਂ ਵੀ ਮਿਲੇ ਉਹ ਵੀ ਬੰਦੇ ਅੱਜ ਭਾਵਕਾਰ ਹੋ ਰਹੇ ਆ। ਸਾਨੂੰ ਸਵੇਰੇ ਮੇਰੇ ਕੈਨੇਡਾ ਤੋਂ ਇੱਕ ਮਿੱਤਰ ਦਾ ਫੋਨ ਆਇਆ, ਉਹ ਤੋਂ ਗੱਲ ਵੀ ਨਹੀਂ ਹੋਈ, ਉਹ ਰੋਂਦਾ ਹੀ ਰਿਹਾ। ਸੋ ਇਹੋ ਜਿਹਾ ਮਾਹੌਲ ਬਣ ਜਾਂਦਾ ਹੁੰਦਾ ਕਦੇ ਕਦੇ, ਵੀ ਕਹਿੰਦੇ ਉਹਨਾਂ ਨੂੰ ਸ਼ਬਦ ਨਹੀਂ ਹੁੰਦੇ, ਉਹ ਚੀਜ਼ ਹੁੰਦੀ ਆ। ਕੀ ਕਹਿੰਦੇ ਹੁੰਦੇ ਆ ਵੀ ਤਵੇ ਮੁੱਦੇ ਵੱਜਣ ਵਾਲੀ ਗੱਲ ਹੁੰਦੀ ਆ ਪੰਜਾਬ ਲਈ ਅੱਜ ਦੀ। ਸੱਚੀ ਅੱਜ ਦਾ ਸਮਾਂ, ਅੱਜ ਦਾ ਦਿਨ ਆ ਜਿਹੜਾ ਉਹ ਇਹੋ ਜਿਹਾ ਹੀ ਆ। ਇਹ ਸਾਡੀ ਕੌਮ ਦੀ ਸਦਾ ਤਰਾਸਦੀ ਰਹੀ ਆ, ਗੱਲ ਕਹਿਣ 'ਚ ਕੋਈ ਝਿਜਕ ਨਹੀਂ। ਅਸੀਂ ਜਿਉਂਦੇ ਬੰਦੇ ਦੀ ਕਦਰ ਨਹੀਂ ਪਾਉਂਦੇ, ਜਿਉਂ ਸੱਚੇ ਹੋਣ ਲਈ ਬੰਦੇ ਨੂੰ ਮਰਨਾ ਪੈਂਦਾ। ਇਹ ਸ਼ੱਕ ਦੀਪ ਸਿੱਧੂ ਨੇ ਯਾਰ ਸ਼ੰਭੂ ਮੋਰਚਾ ਲਾ ਲਿਆ, ਇਹ ਵਿਕ ਗਿਆ। ਸ਼ੰਭੂ ਮੋਰਚੇ 'ਤੇ ਵੀ ਅਸੀਂ ਰਹੇ ਹਾਂ, ਉਦੋਂ ਵੀ ਦੀਪ ਸਿੱਧੂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ ਅਖੇ ਜਦੋਂ 26 ਨਵੰਬਰ ਨੂੰ ਦਿੱਲੀ ਪਹੁੰਚਿਆ, ਅਖੇ ਇਹ ਬੰਗਲਾ ਸਾਹਿਬ ਕਿਵੇਂ ਪਹੁੰਚ ਗਿਆ ਪਹਿਲਾਂ ਇਕੱਲਾ, ਉਦੋਂ ਸ਼ੱਕ ਖੜ੍ਹੇ ਹੁੰਦੇ ਰਹੇ। ਫਿਰ ਇੱਕ ਕਿਸਾਨ ਜਿਹਨਾਂ ਨੂੰ ਅੱਡ ਤੁਰਦਾ, ਕਿਸਾਨ ਜਿਹਨਾਂ ਨੂੰ ਮਾੜਾ ਕਹਿੰਦਾ ਇਹ, ਉਦੋਂ ਸ਼ੱਕ ਚੱਲੀ ਗਏ। ਠੀਕ ਆ, ਵਿਚਾਰਧਾਰਕ ਵੱਖਰੇਵੇਂ ਹੁੰਦੇ ਆ, ਸਾਰਿਆਂ ਦੇ ਹੁੰਦੇ ਆ, ਚਲੋ ਕੋਈ ਚੱਕਰ ਨਹੀਂ, ਜਿਉਂਦੇ ਬੰਦੇ ਨਾਲ 100 ਗੇ ਸ਼ਿਕਵੇ ਹੁੰਦੇ ਆ। ਪਰ ਅਸੀਂ ਨਾ ਵਿਚਾਰਧਾਰਕ ਵੱਖਰੇਵਿਆਂ ਦੇ ਵਿੱਚ ਬੰਦੇ ਦੀ ਆਲੋਚਨਾ ਨਹੀਂ, ਅਸੀਂ ਨਿੰਦਿਆ ਕਰਨ ਲੱਗ ਜਾਂਦੇ ਹਾਂ। 26 ਜਨਵਰੀ ਨੂੰ ਜਿਹੜਾ ਕੁਛ ਹੋਇਆ, ਉਦੋਂ ਬਾਅਦ ਇਹ ਪਲਟੀਨੇ ਵਾਲਾ, ਇਹਨੇ ਪਲਟੀਨਾ ਚੱਕ ਲਿਆ, ਪਲਟੀਨਾ ਐਡੇ ਖੱਚ ਲੋਕ ਆ ਨਾ ਯਾਰ, ਵੀ ਆਲੋਚਨਾ ਕਰ ਲਓ ਤੁਸੀਂ, ਤੁਸੀਂ ਕਿਸੇ ਨਾਲ ਨਹੀਂ ਸਹਿਮਤ, ਠੀਕ ਆ। ਇੱਕ ਇੱਕ ਗੱਲ ਹੋਰ ਜਿਹੜੀ ਅਸੀਂ ਨੋਟ ਕੀਤੀ ਆ, ਜਿਹੜੇ ਜਿਹੜੇ ਚਵਲਾਂ ਨੇ ਉਹਨੂੰ ਮਾੜਾ ਕਿਹਾ ਸੀ, ਉਹਨਾਂ ਨੂੰ ਸਭ ਤੋਂ ਪਹਿਲਾਂ ਲਾਈਵ ਹੋ ਕੇ ਮਾਫੀਆਂ ਮੰਗਣ ਦੀ ਲੋੜ ਪਈ ਆ, ਉਹੀ ਸਭ ਤੋਂ ਪਹਿਲਾਂ ਲਾਈਵ ਹੋਏ ਆ। ਠੀਕ ਆ, ਤੁਹਾਡੇ ਨੂੰ ਨਹੀਂ ਮਤ ਮਿਲਦੀ ਕਿਸੇ ਮੁੱਦੇ 'ਤੇ, ਜੇ ਪੰਜਾਬ ਦੀ ਖੁਦਮੁਖਤਿਆਰੀ ਦਾ ਮੁੱਦਾ ਉਹ ਚੱਕ ਰਿਹਾ ਸੀ, ਤਾਂ ਇਹ ਚੀਜ਼ਾਂ ਯਾਰ ਬੜੀਆਂ ਜ਼ਰੂਰੀ ਨੇ। ਜੇ ਨਾਗਾਲੈਂਡ 'ਤੇ ਅਸੀਂ ਫਿਰ ਰਹੇ ਹਾਂ, ਅਸੀਂ ਮਣੀਪੁਰ ਦੇ ਵਿੱਚ ਦੇਖ ਰਹੇ ਹਾਂ, ਬਹੁਤ ਸਾਰੀਆਂ ਗੱਲਾਂ ਵਲੋਗਾਂ ਦੇ ਵਿੱਚ ਅਸੀਂ ਨਹੀਂ ਕਰਦੇ, ਸਾਨੂੰ ਟੋਕ ਦਿੰਦੇ ਆ ਸਾਡੇ ਮਿੱਤਰ ਪਿਆਰੇ ਵੀ ਇਹ ਗੱਲਾਂ ਤੁਹਾਡੀਆਂ ਕਰਨੀਆਂ ਨਹੀਂ ਬਣਦੀਆਂ, ਪਰ ਇਹ ਵੀ ਖੁਦਮੁਖਤਿਆਰੀ ਲਈ ਲੜ ਰਹੇ ਆ, ਇਹ ਵੀ ਆਪਦੇ ਗਰੁੱਪ ਚਲਾਉਂਦੇ ਆ ਉਸੇ ਤਰ੍ਹਾਂ। ਜੇ ਖੁਦਮੁਖਤਿਆਰੀ ਲਈ ਗੱਲ ਕਰਦਾ ਸੀ ਤਾਂ ਬੜਾ ਇੱਕ ਜ਼ਰੂਰੀ ਸੀਗਾ, ਹੈ ਨਾ, ਸਾਰੀਆਂ ਸਟੇਟਾਂ ਦੀ ਸੋਵਰਨਿਟੀ ਦੀ ਗੱਲ ਆ। ਅਤੇ ਬਸ ਉਹੀ ਗੱਲ ਵੀ ਜਿਉਂਦੇ ਬੰਦੇ ਦੀ ਆਪਾਂ ਕਦਰ ਨਹੀਂ ਕਰਦੇ। ਜਿੱਦੇ ਦੀਪ ਸਿੱਧੂ ਗ੍ਰਿਫਤਾਰ ਹੋਇਆ ਸੀ, ਮੈਨੂੰ ਯਾਦ ਆ, ਅਸੀਂ ਸ਼ੰਭੂ ਮੋਰਚ ਅਸੀਂ ਸਿੰਘੂ ਮੋਰਚੇ 'ਤੇ ਸੀਗੇ, ਰਾਤ ਨੂੰ ਅਸੀਂ ਉਸ ਟੈਂਟ ਦੇ ਵਿੱਚ ਸੁਖਪ੍ਰੀਤ ਸਿੰਘ ਉਦੋਕੇ, ਬਾਬਾ ਬਖਸ਼ੀਸ਼ ਸਿੰਘ ਹੁਣੀ, 5-7 ਸਿੰਘ ਹੋਰ ਸੀ ਅਤੇ 5-7 ਜਣੇ ਅਸੀਂ ਸੀਗੇ। ਅਸੀਂ ਸਾਰਿਆਂ ਨੇ ਇਹ ਰਾਏ ਕੀਤੀ ਸੀ ਵੀ ਸਵੇਰੇ ਆਪਾਂ TDI ਮਾਲ ਤੋਂ ਮਾਰਚ ਕੱਢ ਕੇ ਸਟੇਜ ਵੱਲ ਨੂੰ ਜਾਵਾਂਗੇ, ਵੀ ਦੀਪ ਸਿੱਧੂ ਦੀ ਗ੍ਰਿਫਤਾਰੀ ਹੋਈ, ਆਪਾਂ ਇੱਕ ਸੰਕੇਤਕ ਇੱਕ ਰੋਸ ਜਿਤਾਵਾਂਗੇ। ਤਾਂ ਸਾਡੇ ਨਾਲ ਗਾਂਧਰੇ ਵਾਲੇ ਕੁਛ ਨੌਜਵਾਨ ਸੀਗੇ, ਕੁਛ 4-5 ਜਣੇ ਅਸੀਂ ਹੋਰ, ਅਤੇ ਕੁਛ ਦੀਪ ਸਿੱਧੂ ਟੈਂਟ ਦੇ ਵਿੱਚ ਜਿਹੜੇ ਮੁੰਡੇ ਹੁੰਦੇ ਸੀ ਅਸੀਂ ਸਾਰੇ ਸੀਗੇ। ਸਾਨੂੰ ਯਾਦ ਆ ਵੀ ਅਸੀਂ ਜਦੋਂ ਫਲੈਕਸ ਬੋਰਡ 'ਚ ਕਢਾਏ ਤਾਂ ਸਾਨੂੰ ਇਹ ਸੀਗਾ ਵੀ ਯਾਰ ਸਵੇਰੇ 4 ਬੰਦੇ ਤੁਰ ਪੈਣਗੇ ਨਾਲ ਉਹ ਇੱਕ ਮਾਰਚ ਕੱਢਣ ਲਈ। ਤਾਂ ਚਲੋ ਸਵੇਰੇ ਜਦੋਂ ਸਾਰੇ ਟਰਾਲੀਆਂ ਤੱਕ ਸੁਨੇਹਾ ਲਾਇਆ ਤਾਂ ਇੱਕ ਮਾਰਚ ਕੱਢਿਆ, ਇੱਕ ਸੰਕੇਤ ਇੱਕ ਰੋਸ ਦਿੱਤਾ। ਪਰ ਇੱਕ ਗੱਲ ਯਾਰ ਜਿਹੜੀ ਹੋਰ ਵੀ ਕਰਨੀ ਬਣਦੀ ਆ, ਪਤਾ ਨਹੀਂ ਸਹੀ ਹੋਣੀ ਆ, ਪਤਾ ਨਹੀਂ ਸਹਿਮਤ ਹੋਣਗੇ ਨਾ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਜਿਉਂਦੇ ਬੰਦੇ ਦੀ ਕਦਰ ਤੋਂ ਗੱਲ ਫਿਰ ਆ ਜਾਂਦੀ ਹੈ। ਜਦੋਂ ਸ਼ੰਭੂ ਮੋਰਚਾ ਲੱਗਿਆ ਹੋਇਆ ਸੀ ਨਾ ਪੰਜਾਬ ਹਰਿਆਣੇ ਦੇ ਬਾਰਡਰ 'ਤੇ, ਉਦੋਂ ਅਸੀਂ ਦੇਖਿਆ ਜਦੋਂ ਅਸੀਂ ਰਹੇ ਹਾਂ, ਇੱਕ ਦਿਨ ਦੇ ਵਿੱਚ 40-50 ਬੰਦੇ ਹੁੰਦੇ ਸੀਗੇ ਉਦੋਂ, ਬਹੁਤੇ ਮੈਨੂੰ ਮਾੜਾ ਵੀ ਕਹਿਣਗੇ ਕੋਈ ਚੱਕਰ ਨਹੀਂ। ਅਸੀਂ ਦੇਖਿਆ ਜਿਉਂਦੇ ਬੰਦੇ ਕੋਲ ਅਸੀਂ ਕਦੇ ਬੈਠਦੇ ਨਹੀਂ, ਉਸ ਤੋਂ ਬਾਅਦ ਅਸੀਂ ਕਰਦੇ ਹਾਂ। ਬਿਨਾਂ ਸ਼ੱਕ ਉਹ ਜਿੰਨਾ ਸਤਿਕਾਰ ਉਹਨੂੰ ਪੰਜਾਬ ਦੇ ਵਿੱਚ ਅੱਜ ਮਿਲ ਰਿਹਾ ਇਹ ਉਹ ਡਿਜ਼ਰਵ ਕਰਦਾ ਸੀਗਾ, ਜਿਉਂਦੇ ਜੀ ਵੀ ਡਿਜ਼ਰਵ ਕਰਦਾ ਸੀ। ਹੁਣ ਕੋਸ਼ਿਸ਼ ਇਹ ਕੀਤੀ ਜਾਵੇ ਵੀ ਅਮਰਗੜ੍ਹ ਹਲਕੇ ਤੋਂ ਸਿਮਰਜੀਤ ਸਿੰਘ ਮਾਨ ਹੋਣਾਂ ਨੂੰ ਜਿਤਾਉਣ ਲਈ ਆਪਾਂ ਕਿਵੇਂ ਵੀ ਆ, ਚੱਲ ਅਸੀਂ ਦੂਰ ਬੈਠੇ ਹਾਂ ਜਾਂ ਹੋਰ ਕੈਨੇਡਾ ਦੇ ਵਿੱਚ ਜਾਂ ਜਿੱਥੇ ਕਿਤੇ ਵੀ ਪੰਜਾਬੀ ਬੈਠੇ ਆ, ਆਪਾਂ ਇਸ ਲੋਟ ਹੀ ਮਦਦ ਕਰੀਏ ਵੀ ਯਾਰ ਚਲੋ ਬੰਦੇ ਦਾ ਇੱਕ ਸੁਪਨਾ ਸੀਗਾ ਜਾਂਦੇ ਜਾਂਦੇ ਵੀ ਸਿਮਰਜੀਤ ਸਿੰਘ ਮਾਨ ਹੋਣਾਂ ਨੂੰ ਜਿਤਾਇਆ ਜਾਵੇ, ਕੁਛ ਇਹੋ ਜਿਹਾ ਹੀ ਕਰ ਲਈਏ ਹੋਰ ਨਹੀਂ ਤਾਂ। ਬਾਕੀ ਦੁੱਖ ਆ ਜਿਹੜਾ ਉਹ ਕੀ ਕਹਿੰਦੇ ਹੁਣ ਦੱਸਣ ਨੂੰ ਬਾਹਰ ਆ, ਅੱਜ ਦਾ ਤਾਂ ਸਮਾਂ ਬਹੁਤ ਹੀ ਮਾੜਾ ਯਾਰ ਸਾਰੇ ਪੰਜਾਬ ਲਈ। ਬਿਲਕੁਲ ਬਿਲਕੁਲ ਜੀ ਨਹੀਂ ਲੱਗਦਾ। ਹਾਂ ਅੱਜ ਅਸੀਂ ਸਬਰ ਸੁਬਰ 'ਤੇ ਚੱਲ ਕਿਹੜਾ ਕਰਨਾ ਸੀਗਾ, ਅਸੀਂ ਚੁੱਪ ਜੇ ਬੈਠੇ ਹਾਂ ਬਸ, ਇੱਥੇ ਬਹਿ ਗਏ ਇੱਥੇ ਕਮਰੇ ਜੇ 'ਚ, ਉੱਥੇ ਵੀ ਚੁੱਪ ਜੇ ਫਿਰ, ਇੱਥੇ ਆ ਚੱਲ ਚੱਲ ਗੱਲਾਂ ਬਾਤਾਂ ਕਰ ਲਈਏ ਕੁਛ ਅੱਗੇ। ਮਤਲਬ ਤੁਰਦੇ ਹੁੰਦੇ ਆ ਸਫ਼ਰ ਦੇ ਵਿੱਚ, ਸਟੋਰੀ ਸਟਾਰੀ ਜੀ ਪਾਈ ਜਾਈਦੀ ਆ, ਇੱਥੇ ਪਹੁੰਚ ਗਏ ਉੱਥੇ ਪਹੁੰਚ ਗਏ, ਅੱਜ ਯਾਰ ਜਮਾਂ ਜੀ ਨਹੀਂ ਕਰਦਾ ਸੀਗਾ ਵੀ ਮਤਲਬ ਅੱਗੇ ਸਟੋਰੀਆਂ ਜਿਹੀਆਂ ਹੱਸ ਕੇ ਦੰਦੀਆਂ ਜਿਹੀਆਂ ਕੱਢ ਕੇ ਪਾ ਲਈ ਦੀਆਂ, ਜਾਣੀ ਕਿ ਪਾਈਏ ਕਿਹੜੇ ਮੂੰਹ ਨਾਲ ਯਾਰ। ਮਤਲਬ ਇੱਕ ਤਾਂ ਹੁੰਦਾ ਨਾ ਕਹਿੰਦੇ ਹੁੰਦੇ ਸੋਹਣਾ ਨਹੀਂ ਲੱਗਦਾ ਬੰਦਾ ਯਾਰ, ਹੈ ਨਾ, ਵੀ ਤੂੰ ਯਾਰ ਕੀ ਕਰੀ ਜਾਂਦਾ, ਆਪਦਾ ਹੀ ਨਹੀਂ ਬਈ ਯਾਰ ਦਿਲ ਕਰਦਾ, ਹੈ ਨਾ, ਕਿਹੜੇ ਹਿਸਾਬ ਨਾਲ ਕੀ ਕਹਿ ਕੀ ਕਹਿ ਦੇ ਕਿਸੇ ਨੂੰ ਵੀ ਇੱਥੇ ਪਹੁੰਚ ਗਏ ਇੱਥੇ ਪਹੁੰਚ ਗਏ, ਕਿਹਾ ਹੀ ਨਹੀਂ ਜਾਂਦਾ ਯਾਰ, ਹੈ ਹੀ ਨਹੀਂ, ਨਿਕਲਦਾ ਹੀ ਨਹੀਂ ਯਾਰ ਸੀਨੇ 'ਚੋਂ। ਮਤਲਬ ਇੰਨਾ ਮਤਲਬ ਸੋਗ ਆ ਨਾ, ਦਰਦ ਜਾਂ ਪੈਡਲ ਵੱਜਦੇ ਆ ਜਾਂ ਦਿਮਾਗ ਦੇ ਵਿੱਚ ਉਹ ਚੀਜ਼ਾਂ ਵੱਜਦੀਆਂ, ਹੈ ਨਾ, ਮਤਲਬ ਉਹਦੀਆਂ ਬੰਦੇ ਦੀਆਂ ਯਾਦਾਂ, ਉਹਦੇ ਬੋਲ, ਅਤੇ
ਸਫ਼ਰ ਦੇ ਵਿੱਚ ਕੋਈ ਅੱਜ ਕੁਛ ਨਹੀਂ ਦੇਖਿਆ, ਬਸ ਅੱਜ ਸਫ਼ਰ ਦੇ ਵਿੱਚ ਜਾਂ ਸੜਕ ਦੇਖੀ ਆ ਅਤੇ ਜਾਂ ਸੋਚਿਆ ਸਿਰਫ ਦੀਪ ਸਿੱਧੂ ਬਾਰੇ ਅਤੇ ਮਤਲਬ ਸੋਸ਼ਲ ਮੀਡੀਆ ਦੇਖ ਰਹੇ ਹਾਂ, ਹਜੇ ਵੀ ਚਵਲਾਂ ਬੈਠੀਆਂ, ਹਜੇ ਵੀ ਖੱਚ ਬਥੇਰੇ ਬੈਠੇ ਆ ਜਿਹੜੇ ਉਹਨੂੰ ਮਾੜਾ ਕਹੀ ਜਾਂਦੇ ਆ। ਠੀਕ ਆ ਯਾਰ, ਤੁਸੀਂ ਮਾੜਾ ਕਹਿ ਲਓ, ਤੁਸੀਂ ਆਲੋਚਨਾ ਕਰ ਲਓ ਤੁਸੀਂ ਬੰਦੇ ਦੀ। ਪਹਿਲੀ ਗੱਲ ਤਾਂ ਹੁਣ 5 ਵਜੇ ਦਾ ਸੰਸਕਾਰ ਹੋ ਰਿਹਾ, 5-6 ਵਜੇ ਸੰਸਕਾਰ ਹੋਇਆ, ਉਸ ਪਿੰਡ ਸਾਰਾ ਪੰਜਾਬ ਪਹੁੰਚਿਆ ਹੋਇਆ, ਅਤੇ ਤੁਸੀਂ ਇਹਨਾਂ ਮੌਕਿਆਂ 'ਤੇ ਵੀ ਜੇ ਤੁਸੀਂ ਉਸ ਬੰਦੇ ਦੇ ਵਿਰੁੱਧ ਪੋਸਟਾਂ ਪਾ ਰਹੇ ਹੋ ਯਾਰ, ਕਿੱਡਾ ਘਟੀਆ ਲੈਵਲ ਆ ਸਾਡਾ ਯਾਰ ਬਾਈ। ਇਹ ਚੀਜ਼ਾਂ ਤਾਂ ਜਮੀ ਗਰਕ ਗਏ ਨਾ ਆਪਾਂ, ਬਹੁਤ ਕੁਛ ਕਰ ਗਿਆ ਵਿਚਾਰਾ ਯਾਰ, ਜੇ ਥੋੜ੍ਹੇ ਸਮੇਂ ਦੇ ਵਿੱਚ ਇੰਡਸਟਰੀ ਦੇ ਵਿੱਚੋਂ ਉੱਠਿਆ, ਸਾਰਾ ਕੁਛ ਕੀਤਾ, ਬਾਈ ਅਮਰਦੀਪ ਗਿੱਲ ਵਰਗੇ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਸਾਰੇ ਲੋਕ ਨੇ ਇਹ, ਜਿਨ੍ਹਾਂ ਨੇ ਮਤਲਬ ਕਿ ਬਹੁਤ ਕੁਛ ਕੀਤਾ ਯਾਰ। ਗੱਲਾਂ ਬਾਤਾਂ ਜਦੋਂ ਮਿਲਦੇ ਆ ਇਹਨਾਂ ਭਰਾਵਾਂ ਨੂੰ ਤਾਂ ਬਹੁਤ ਕੁਛ ਗੱਲਾਂ ਨਿਕਲਦੀਆਂ ਹੁੰਦੀਆਂ ਨੇ ਇਹ। ਗੁਰਦਾਸ ਮਾਨ ਦਾ ਨਾ ਇੱਕ ਗਾਣੇ ਦੇ ਵਿੱਚ ਬੋਲ ਆਉਂਦਾ, ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ। ਦੀਪ ਸਿੱਧੂ ਨਾਲ ਕੁਛ ਇਹੋ ਜਿਹਾ ਕੀਤਾ ਯਾਰ ਅਸੀਂ, ਇੱਕ ਸਮਾਂ ਇਹੋ ਜਿਹਾ ਵੀ ਆਇਆ ਸੀਗਾ ਉਹਨੂੰ ਜਿਹੜੀਆਂ ਖੱਬੇ ਪੱਖੀ ਧਿਰਾਂ ਵੀ ਭੰਡ ਰਹੀਆਂ ਸੀ ਤੇ ਜਿਹੜੇ ਪੰਥਕ ਕਹਾਉਂਦੇ ਸੀ ਉਹ ਵੀ ਭੰਡ ਰਹੇ ਸੀ, ਇਹੋ ਜਿਹੇ ਸਮੇਂ ਵੀ ਬਣੇ ਸੀਗੇ ਬਾਈ। ਚਲੋ ਠੀਕ ਆ ਬਾਈ, ਜੋ ਬਾਬੇ ਨੇ ਜਿਵੇਂ ਉਹਨੂੰ ਜ਼ਿੰਦਗੀ ਬਖਸ਼ੀ ਜਿੰਨੀ ਵਿਚਾਰੇ ਨੂੰ, ਭਰਾ ਨੂੰ ਬਸ ਪਰਿਵਾਰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਹ ਘਾਟੇ ਠੀਕ ਆ ਅਸੀਂ ਬੋਲਤਾ ਬਥੇਰੇ ਲਾਈਵ ਹੋ ਰਹੇ ਆ, ਸੁਣ ਰਹੇ ਹਾਂ ਉਹਨਾਂ ਨੂੰ ਵੀ, ਸਾਰਿਆਂ ਨੇ ਚੁੱਪ ਕਰ ਜਾਣਾ, ਪਰਿਵਾਰ ਜੋ ਪਰਿਵਾਰ ਆ ਜਿਹੜਾ ਉਹ ਘਾਟਾ ਕਦੇ ਨਹੀਂ ਪੂਰਾ ਹੋਣਾ। ਸੋ ਸਾਡੇ ਪਰਿਵਾਰ ਸਾਡੇ ਲੋਕਾਂ ਦਾ ਬਾਈ ਤੂੰ ਇਹ ਹਿਸਾਬ ਲਾ ਲਾ ਜਿਹੜੇ ਅੱਜ ਮਤਲਬ ਆਹ ਕਰਦੇ ਆ ਹਿਸਾਬ ਕਿਤਾਬ, ਕੱਲ ਨੂੰ ਬਾਈ ਇਹਨਾਂ ਨੇ ਬਸ ਕਦੇ ਉਹ ਰੈਲੀ 'ਚ ਕਦੇ ਉਹਦੇ ਪਿੱਛੇ ਕਦੇ ਕੁਛ, ਭੁੱਲ ਜਾਣਾ ਲੋਕਾਂ ਨੇ ਯਾਰ, ਬੜਾ ਕੁਛ ਭੁਲਾਤਾ ਯਾਰ ਇੱਥੇ। ਜਿਹੜੀ ਚੀਜ਼ ਆ 2-3 ਦਿਨ ਪੋਸਟਾਂ ਸ਼ੇਅਰ ਹੋਣਗੀਆਂ, 2-3 ਦਿਨ ਗੱਲਾਂ ਕਰਨਗੇ ਲੋਕ, ਠੀਕ ਆ ਮੁੜ ਕੇ ਫਿਰ ਉਹੀ ਭੁੱਲ ਜਾਣਾ। ਅਸਲ ਵਿੱਚ ਯਾਦਾਸ਼ਤ ਖਰਾਬ ਹੋ ਗਈ ਬਾਈ ਪੰਜਾਬ ਦੀ ਨਾ, ਮਤਲਬ ਭੁੱਲਣ ਲੱਗ ਗਏ ਲੋਕ, ਮਤਲਬ ਅੱਗੇ ਨਾ ਜਿਵੇਂ ਜੇ ਕਹਿ ਦੇਈਏ ਵੀ ਉਹ ਸਮਾਂ ਸੀਗਾ ਜਿਹੜਾ ਊਧਮ ਸਿੰਘ ਵਾਲਾ ਸੀਗਾ ਜਿਹਨੇ 21 ਸਾਲ ਯਾਦ ਰੱਖ ਲਿਆ ਬਾਈ, ਅਸੀਂ 21 ਘੰਟੇ ਨਹੀਂ ਯਾਦ ਰੱਖ ਸਕਦੇ, ਸਾਡੀ ਆਹ ਹਾਲਤ ਹੋ ਗਈ ਹੈ ਨਾ। ਉਹ ਸਮਾਂ ਉਹੀ ਉਹਦੇ ਸੀਗੇ ਜਿਹੜੇ 21 ਸਾਲ ਯਾਦ ਰੱਖ ਗਏ ਸਾਥੋਂ ਯਾਰ। 21 ਦਿਨ ਤੁਸੀਂ ਦੇਖ ਲਿਓ ਫੇਸਬੁੱਕ, 21 ਦਿਨ ਦੇਖ ਲਾਂਗੇ ਕਿਹੜਾ ਪੋਸਟ ਪਾਉਂਦਾ ਤੇ ਕਿਹੜਾ ਦੀਪ ਸਿੱਧੂ ਨੂੰ ਯਾਦ ਕਰਦਾ ਵਾ, ਬਸ ਸਭ ਨਿਕਲ ਜਾਣਾ ਯਾਰ। ਚਲੋ ਉਸ ਪਰਿਵਾਰ ਨਾਲ ਬਾਈ ਸਾਰਿਆਂ ਦੀ ਹਮਦਰਦੀ ਆ, ਉਹ ਜਿਹੜਾ ਚਲਾ ਗਿਆ ਵਿਚਾਰਾ ਉਹਨੇ ਨਹੀਂ ਮੁੜਨਾ, ਪਰ ਦੁੱਖ ਬਹੁਤ ਆ, ਸੱਚੀ ਬਹੁਤ ਦੁੱਖ ਆ ਯਾਰ, ਵੀ ਕੀ ਬੋਲਣ ਨੂੰ ਸ਼ਬਦ ਨਹੀਂ ਹੈਗੇ ਇਹਨਾਂ ਗੱਲਾਂ ਲਈ। ਤੇ ਚਲੋ ਮਿਲਦੇ ਹਾਂ ਬਾਈ ਕੱਲ੍ਹ ਨੂੰ ਫਿਰ ਆਪਾਂ।